ये अयूब साहब को मछली लग गई है। ये सुबह सुबह का मंजर है, तुलुए आफ्ताब का वक़्त है। सारी रात को गेम नहीं हुई। वो वेख के वो किनारे ते आ गई, उधर हो गए अगे हो जाओ। ये देखें एक अब क्या निकलता है। अभी तक कन्फर्म नहीं गए क्या चीज़ है, कौन सी नस्ल की मछली है। ठीक है। यूब साहब जो है ना, यूब साहब ये समंदर के शिकारी हैं। ये तो छोटी मोटी चीज़ है। कभी यूब साहब ਤੁਸੀਂ ਇੱਥੇ ਆ ਜਾਓ ਨਾ, ਨਾਲ ਉੱਤੇ ਚੜਦੇ ਆ ਯਾਰ। डोर भेटो तुसीं अगे टुरदे जाओ ना नाल। हत्थ नाल पकड़ लेने हो जी। कट ਉਹ ਤੋਂ अड़ गया उस तो अड़ गई भाजी। हो गया काम। एक मिनट हो गया आ गई। डोर दो डोर यार बट ते नहीं चेंजा लगदा पुछल। ਚੇਂਜਾ ਲੱਗਾ ਵੀ ਚੇਂਜਾ ਬੜਾ ਚੀਜ਼ਾਂ ਬੜਾ ਜੋ ਵੀ ਚੀਜ਼ਾਂ ਪੈ ਗਿਆ ਇਹ ਪਾਣੀ ਢਿੱਲਾਂ ਦੇ ਆ ਜੀ। ਇਹ ਨਾਲ ਉਂਝੜ ਗਈ। ਉਹਨੂੰ ਉਹ ਖਿੱਚੀ ਨਹੀਂ ਜਾ। ਉਹ ਡੋਰ ਨਾ ਵੱਢ ਛੜੇ ਡੋਰ ਨੂੰ। ਸਜਾ ਸਾਹਿਬ ਇੱਧਰ ਆ ਜਾਓ ਹਾਂ ਤੁਸੀਂ, ਇਹਨਾਂ ਨੂੰ ਉੱਤੋਂ ਦੀ ਟਪਾ ਲਓ। ਉਹ ਚੇਂਜ ਚੇਂਜਾ ਭਾਈ ਉਹ ਪੁੱਛੋ ਤੋਂ ਬੈਗ ਨੂੰ ਵੱਜ ਓਏ ਹੋਏ ਪੁੱਛੋ ਤਾਂ ਆਹ ਕੰਮ ਖਤਰੇ ਲਈ ਭੈਣ ਜੀ। ਮੈਂ ਫਿਰ ਇਹਨੂੰ ਢਿੱਲ ਦਿਆਂ ਥੋੜਾ ਜਿਹਾ ਫਰੀ ਰੱਖਣਾ ਨਾ। ਮੈਂ ਪਾਣੀ ਮੈਂ ਕਹਿੰਦਾ ਫਰੀ ਥੋੜਾ ਰੱਖਣਾ ਜਿਹਦਾ ਬਹੁਤ ਨਹੀਂ ਕੋਈ ਉਹਨੂੰ ਕੱਢ ਲਈ ਮੈਂ ਕਰਕੇ। ਤੁਸੀਂ ਇਹਨਾਂ ਪਿੱਛੋਂ ਗਰਾਰੀ ਲੂਜ਼ ਰੱਖਿਆ ਜੇ, ਯੂਸਾ ਗਰਾਰੀ ਲੂਜ਼ ਰੱਖਿਆ ਜੇ, ਅੜੇ ਨਾ ਡੋਰ ਪਿੱਛੋਂ। ਪੁੱਛਣ ਦਾ ਕੰਮ ਹੈ। ਪੁੱਛੇ ਭਾਈ ਫੜੋ ਸੋ ਪੁੱਛ।